ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਤੇ ਜ਼ਰੂਰ ਕਲਿੱਕ ਕਰੋ। ਅੱਜ ਅਸੀਂ ਆਪ ਜੀ ਦੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ, ਜਿਸ ਵਿੱਚ ਤੁਹਾਨੂੰ ਦੱਸਿਆ ਜਾਵੇਗਾ ਕਿ ਜਦੋਂ ਵੀ ਅਸੀਂ ਨਵੀਂ ਪੱਗ ਲੈਂਦੇ ਹਾਂ ਤਾਂ ਉਸ ਦੀ ਮਾਂਡੀ ਨੂੰ ਕਿੱਦਾਂ ਕੱਢਿਆ ਜਾਵੇ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਭ ਤੋਂ ਪਹਿਲਾਂ ਅਸੀਂ ਬਾਲਟੀ ਵਿੱਚ ਪਾਣੀ ਲੈ ਲੈਣਾ ਹੈ। ਉਸ ਤੋਂ ਬਾਅਦ ਉਸ ਦੇ ਵਿੱਚ ਅਸੀਂ ਲੂਣ ਪਾ ਦੇਣਾ ਹੈ। ਜਿੰਨਾ ਕੁ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਗਿਆ ਹੈ ਤੁਸੀਂ ਉਸ ਹਿਸਾਬ ਨਾਲ ਲੂਣ ਪਾ ਦੇਣਾ ਹੈ। ਜੋ ਪਾਣੀ ਦੀ ਮਾਤਰਾ ਹੈ ਉਹ ਉਨੀ ਲੈਣੀ ਹੈ ਜਿੰਨੀ ਇੱਕ ਜੋ ਕਿ ਪੱਗ ਹੈ ਉਸ ਦੇ ਵਿੱਚ ਡੁੱਬ ਸਕੇ। ਜ਼ਿਆਦਾ ਪਾਣੀ ਨਹੀਂ ਲੈਣਾ। ਤਾਂ ਹੁਣ ਅਸੀਂ ਉਸ ਤੋਂ ਬਾਅਦ ਅਸੀਂ ਪੱਗ ਨੂੰ ਪਾਣੀ ਵਿੱਚ ਡੁਬੋ ਦੇਵਾਂਗੇ। ਉਸ ਤੋਂ ਬਾਅਦ 3 ਤੋਂ 4 ਘੰਟੇ ਅਸੀਂ ਪੱਗ ਨੂੰ ਇੱਥੇ ਬਿਨਾਂ ਹਿਲਾਏ ਡੁੱਬੀ ਰਹਿਣ ਦੇਣਾ ਹੈ, ਜਿਸ ਨਾਲ ਕੀ ਹੋਵੇਗਾ ਉਸ ਦੀ ਮਾਂਡੀ ਨਿਕਲ ਜਾਵੇਗੀ। 4-5 ਘੰਟੇ ਹੋਣ ਤੋਂ ਬਾਅਦ ਅਸੀਂ ਪੱਗ ਨੂੰ ਕੱਢ ਲੈਣਾ ਹੈ। ਉਸ ਤੋਂ ਬਾਅਦ ਸਾਫ਼ ਪਾਣੀ ਵਿੱਚੋਂ ਪੱਗ ਨੂੰ ਨਿਚੋੜ ਲੈਣਾ ਹੈ 2-3 ਵਾਰੀ, ਜਿਹੜਾ ਕਿ ਜੋ ਪੱਗ ਦੇ ਵਿੱਚ ਲੂਣ ਵਾਲਾ ਪਾਣੀ ਹੈ ਉਹ ਸਾਰਾ ਨਿਕਲ ਜਾਵੇ। ਹੁਣ ਅਸੀਂ ਪੱਗ ਨੂੰ ਸੁੱਕਣੀ ਪਾ ਦੇਣਾ ਹੈ। ਪੱਗ ਨੂੰ ਹਮੇਸ਼ਾ ਛਾਵੇਂ ਸੁੱਕਣੀ ਪਾਉਣਾ ਹੈ, ਧੁੱਪੇ ਨਹੀਂ ਪਾਉਣਾ। ਜੇ ਤੁਸੀਂ ਧੁੱਪੇ ਪਾਵਾਂਗੇ ਤਾਂ ਪੱਗ ਦਾ ਰੰਗ ਫੇਡ ਹੋ ਜਾਵੇਗਾ। ਧੰਨਵਾਦ।